نحمد و نصلي على رسول الكريم اما بعد اعوذ بالله من الشيطان الرجيم بسم الله الرحمن الرحيم لا اله الا الله محمد رسول الله قرة عيني بك يا رسول الله صلى الله عليه واله وسلم قابل صد احترام موزه سامعين آج دے الپیتھی قرآن تھراپی طب محمدی صلی اللہ علیہ وسلم دے روحانی علاج دے سلسلے دی نشست وچ گاجر دے فائدے دسنے ہیں اللہ جل شانہ نے بے شمار نعمتاں وچوں گاجر بھی جڑا ہے قدرت دا انمول تحفہ آیا اینوں غریباں دا سیب بھی کیا جاندا ہے اور ایک غذائیتوں بھرپور ہوندی ہے گاجر ایہدے وچ کئی کرشماتی غذائی اجزاء پائے جاندے ہیں مثلا وٹامن اے وٹامن بی وٹامن سی विटामिन ई विटामिन के विटामिन पी विटामिन एच कैल्शियम पोटाशियम सल्फर फास्फोरस ल्यूटीन मैगनीज बैटा कैरोटीन जिंक कोबाल्ट आयोडीन सोडियम क्लोरीन चकनाई कार्बोहाइड्रेट्स कापर निशास्ता कैलोरीज फोलिक एसिड प्रोटीन फाइबर थायामीन आयरन कैरोटीनाइड्स वगैरह غذائی اجزاء جڑے آ گاجر چ پائے جاندے آ گاجر جسم نوں فائدہ دین واسطے وٹامنز منرلز اور دیگر غذائی اجزاء دا بھرپور خزانہ آ ایہدے وچ تمام سبزیاں پھلاں ورگیاں ورگی غذائیت اور طاقت موجود ہے گاجر نوں سلاد مربع بطور حلوہ اچار جوس کانجی اور بطور سبزی پکا کے بھی استعمال کیتا جاندا ہے یہ چہرے دے رنگ نوں نکھاردی آ पेशाब की जलन नूं ठीक करती है गाजर के पत्तियां विच भी हयातीन लहमी आदि मादनी आदि वाफर मकदार च पाए जाते हैं जिहड़े सेहत वास्ते बहुत ही फायदेमंद है गाजर नूं बगैर छिले इस्तेमाल करना चाहिए ताकि कीमती अजाद जाया ना हो गाजर खून साफ करती है गाजर जिसम च तजाबीयत भी गाजर जिसम तजाबीयत पैदा करती है तो गाजर चेहरे गर्दन हाथों जिल दे दाग धब्बिया छाइया झरिया तो बचाती है उन्होंने नरमो मुलायम तरोताज़ा रखती है गाजर का इस्तेमाल फोड़ फिनसिया तो बचा गाजर का जूस मुसलसल इस्तेमाल करना गुरदे मसानिया दत्थरिया रेजा रेजा करके खारज ये जूस करता है गाजर की कांजी जी खाना हजम करती है भुख बधाती है जिसम तो गर्मी की शिदत को घट करती है पेट तो दे विचों नुकसान दे जिहड़े कीड़े आ उन्हां नूं मारदी है गाजर देर हजम होंदी है जरा बालां दंदां हड्डियां और नाखरां नूं सेहतमंद गाजर बणाउंदी है गाजर दा इस्तेमाल सोजिश कुलंज नूं फायदा दिंदा है बवासीर तिली संगरैणी नूं फायदा दिंदी है खांसी सीने दर्द नूं फायदा दिंदी है गाजर पालक दा जूस मेदा अंतां नूं साफ करदी आ कब्ज़ ठीक करदी आ हामला औरतां ਨੂੰ ਹਮਲ ਦੇ ਇਬਤਦਾਈ ਦਿਨਾਂ ਦੇ ਵਿੱਚ ਗਾਜਰ ਦਾ ਜੂਸ ਇਸਤੇਮਾਲ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਗਾਜਰ ਜਿਹੜੀ ਹੈ ਇਹ ਨਜ਼ਰ ਨੂੰ ਤੇਜ਼ ਕਰਦੀ ਹੈ ਮਿਹਦਾ ਛਾਤੀ ਫੇਫੜੇ ਬੜੀ ਆਤ ਨੂੰ ਕੈਂਸਰ ਤੋਂ ਬਚਾਉਂਦੀ ਹੈ ਖੂਨ ਦੇ ਵਿੱਚ ਮੌਜੂਦ ਨੁਕਸਾਨ ਦੇ ਕੋਲੇਸਟ੍ਰੋਲ ਨੂੰ ਘੱਟ ਕਰਦੀ ਹੈ ਖੂਨ ਦੇ ਸਫੇਦ ਖਲੀਆਂ ਦੇ ਵਿੱਚ ਇਜ਼ਾਫਾ ਕਰਦੀ ਹੈ ਕੱਚੀ ਗਾਜਰ ਚਬਾ ਚਬਾ ਖਾਣ ਨਾਲ ਮੂੰਹ ਦੇ ਜਰਾਸੀਮ ਜਿਹੜੇ ਹੈ ਉਹ ਮਰ ਜਾਂਦੇ ਨੇ ਮਸੂੜਿਆਂ ਤੋਂ ਖੂਨ ਆਉਣ ਨੂੰ ਗਾਜਰ ਰੋਕਦੀ ਆ ਹਾਜ਼ਮੇ ਦੀ ਖਰਾਬੀ ਨੂੰ ਦੂਰ ਕਰਦੀ ਆ ਗਾਜਰ ਜਿਹੜੀ ਆ ਸਾਹ ਔਰ ਫੇਫੜਿਆਂ ਦੀ ਬਿਮਾਰੀਆਂ ਨੂੰ ਫਾਇਦਾ ਦਿੰਦੀ ਆ ਮਜਾਦ ਨੂੰ ਖੁਸ਼ਗਵਾਰ ਬਣਾਉਂਦੀ ਆ ਜਿਗਰ ਦੇ ਸਿੱਧੇ ਖੋਲਦੀ ਆ ਇਹਦੇ ਨਾਲ ਜ਼ਹਿਰੀਲੇ ਮਾਦੇ ਕੱਢ ਕੇ ਇਹਨੂੰ ਸਿਹਤਮੰਦ ਬਣਾਉਂਦੀ ਆ ਮੇਦੇ ਨੂੰ ਅਲਸਰ ਤੋਂ ਮਹਫੂਜ਼ ਰੱਖਦੀ ਆ ਗਾਜਰ ਜਿਹੜੀ ਆ ਪੱਠਿਆਂ ਨੂੰ ਦੀ ਤਸ਼ਕੀਲ ਵਿੱਚ ਮਦਦ ਦਿੰਦੀ ਆ ਸਾਬੀ ਤਣਾਅ ਔਰ ਥਕਾਵਟ ਦੂਰ ਕਰਦੀ ਆ ਬਾਂਸ਼ਪਨ ਨੂੰ ਠੀਕ ਕਰਦੀ ਆ ਗਾਜਰ ਦਾ ਇਸਤੇਮਾਲ ਛੋਟੀ ਬੜੀ ਆਂਤਾਂ ਨੂੰ ਬਿਮਾਰੀਆਂ ਤੋਂ ਬਚਾਉਂਦਾ ਹੈ ਗਾਜਰ ਦਾ ਜੂਸ ਮੂਜ਼ੀ ਬਿਮਾਰੀਆਂ ਤੋਂ ਮਹਫੂਜ਼ ਰੱਖਦਾ ਹੈ ਕੁਵਤ ਮੁਦਾਫਿਤ ਨੂੰ ਬਿਹਤਰ ਬਣਾਉਂਦੀ ਹੈ ਗਾਜਰ ਲੀਮੋ ਕੀਮਾ ਦੇ ਖਲੀਆਤ ਨੂੰ ਖਤਮ ਕਰਦੀ ਹੈ ਜਿਸਮਾਨੀ ਵਜ਼ਨ ਨੂੰ ਕੰਟਰੋਲ ਰੱਖਦੀ ਹੈ ਗਾਜਰ ਔਰ ਚਕੰਦਰ ਦਾ ਜੂਸ ਅਗਰ ਮਿਲਾ ਕੇ ਪੀਤਾ ਜਾਏ ਤਾਂ ਬੇਸ਼ੁਮਾਰ ਫਾਇਦਿਆਂ ਦਾ ਹਾਮਲ ਹੈ ਖੂਨ ਦੀ ਕਮੀ ਵੀ ਇਹਦੇ ਨਾਲ ਪੂਰੀ ਹੁੰਦੀ ਹੈ ਅਸਹਾਲ ਪੇਚਸ ਦੇ ਦੌਰਾਨ ਗਾਜਰ ਦਾ ਜੂਸ ਜਿਹੜਾ ਪਾਣੀ ਔਰ ਨਮਕੀਆਤ ਦੀ ਕਮੀ ਨੂੰ ਪੂਰਾ ਕਰਦਾ ਸਿਹਤਮੰਦ ਰਹਿਣ ਵਾਸਤੇ ਹਫ਼ਤੇ 2-3 ਵਾਰ ਗਾਜਰ ਜਿਹੜੀ ਇਸਤੇਮਾਲ ਕਰਦੇ ਰਹਿਣਾ ਚਾਹੀਦਾ ਗਾਜਰ ਜਿਲਦ ਨੂੰ ਖੁਸ਼ਕ ਹੋਣ ਤੋਂ ਬਚਾਉਂਦੀ ਆ ਹਲਕ ਮੂੰਹ ਨੂੰ ਕੈਂਸਰ ਬੈਕਟੀਰੀਆ ਵਾਇਰਸ ਜਰਾਸੀਮ ਤੋਂ ਬਚਾਉਂਦੀ ਆ ਦੰਦਾਂ ਨੂੰ ਕੀੜਾ ਲੱਗਣ ਤੋਂ ਮਹਫੂਜ਼ ਰੱਖਦੀ ਆ ਫਾਲੀ ਤੋਂ ਮਹਫੂਜ਼ ਰੱਖਦੀ ਆ ਗਾਜਰ ਮੋਤੀਏ ਅੰਧੇਪਨ ਔਰ ਨਜ਼ਰ ਦੀ ਕਮਜ਼ੋਰੀ ਤੋਂ ਮਹਫੂਜ਼ ਰੱਖਦੀ ਆ
ਮਾਦਾ ਤੌਲੀਦ ਨੂੰ ਗਾੜਾ ਕਰਦੀ ਆ। ਗਾਜਰ ਖਾਣ ਤੋਂ ਖਾਣ ਦੇ ਨਾਲ ਪਿਸ਼ਾਬ ਖੁੱਲ੍ਹ ਕੇ ਆਉਂਦਾ, ਕੋਹ ਅਤੇ ਬਾਹ 'ਚ ਇਜ਼ਾਫਾ ਕਰਦੀ ਆ। ਸਿਰ ਦੇ ਵਾਲਿਆਂ ਨੂੰ ਗਿਰਨ ਤੋਂ ਰੋਕਦੀ ਆ, ਵਾਲਾਂ ਨੂੰ ਮਜ਼ਬੂਤ ਕਰਦੀ, ਚਮਕਦਾਰ ਔਰ ਲੰਬਾ ਔਰ ਕਣਾ ਬਣਾਉਂਦੀ ਆ। ਅੱਖਾਂ ਨੂੰ ਧੂਪ ਦੇ ਬੁਰੇ ਅਸਰਾਤ ਤੋਂ, ਧੁੱਪ ਦੇ ਬੁਰੇ ਅਸਰਾਤ ਤੋਂ ਗਾਜਰ ਦਾ ਖਾਣਾ ਜਿਹੜਾ ਮਹਿਫੂਜ਼ ਰੱਖਦਾ। ਹਾਈ ਬਲੱਡ ਪ੍ਰੈਸ਼ਰ ਗਾਜਰ ਘੱਟ ਕਰਦੀ ਆ। ਗਾਜਰ ਜਿਹੜੀ ਮਿਹਦੇ ਨੂੰ ਸਿਹਤਮੰਦ ਬਣਾਉਂਦੀ ਆ ਔਰ ਹਾਜ਼ਮੇ ਨੂੰ ਬਿਹਤਰ ਕਰਦੀ ਆ। ਸ਼ੂਗਰ ਦੇ ਮਰੀਜ਼ਾਂ ਵਾਸਤੇ ਵੀ ਇਹ ਫਾਇਦੇਮੰਦ ਹੈ। ਜਿਸਮ ਨੂੰ ਸਿਹਤਮੰਦ ਔਰ ਜ਼ਖਮਾਂ ਨੂੰ ਭਰਨ ਵਾਸਤੇ ਗਾਜਰ ਜਿਹੜੀ ਹੈ ਮਦਦ ਦਿੰਦੀ ਆ। ਮੁਦਾਫੇ ਦੀ ਅਫਾਲ ਨੂੰ ਬਿਹਤਰ ਬਣਾਉਂਦੀ ਆ, ਹੱਡੀਆਂ ਨੂੰ ਸਿਹਤਮੰਦ ਬਣਾਉਂਦੀ ਆ, ਹੱਡੀਆਂ ਨੂੰ ਭੁਰਭਰਾ ਹੋਣ ਤੋਂ ਬਚਾਉਂਦੀ ਆ, ਭੁਰਭਰੇਪਨ ਤੋਂ ਬਚਾਉਂਦੀ ਹੱਡੀਆਂ ਨੂੰ, ਖੂਨ ਦੀਆਂ ਸ਼ਰਿਆਨਾਂ ਨੂੰ, ਖੂਨ ਦੀ ਸਰਕੂਲੇਸ਼ਨ ਨੂੰ ਜਿਸਮ ਦੇ ਵਿੱਚ ਬਿਹਤਰ ਕਰਦੀ ਹੈ। ਇਸ ਤੋਂ ਇਲਾਵਾ ਬੇਸ਼ੁਮਾਰ ਦੇ ਫਾਇਦਾ, ਖਾਸ ਤੌਰ 'ਤੇ ਕੱਚੀ ਗਾਜਰ ਖਾਣਾ ਅਤੇ ਜੂਸ ਪੀਣਾ ਬਹੁਤ ਹੀ ਫਾਇਦੇਮੰਦ ਹੈ। ਅਤੇ ਅੱਲਾ ਸੁਣ ਦੀ ਬਾਰਗਾਹ ਦਿਲ ਦੀ ਗਹਿਰਾਈਆਂ ਦੁਆ ਅੱਲਾ ਸੁਣਿਆ ਆਪਣੇ ਪਿਆਰੇ ਹਬੀਬ ਸੱਲੱਲਾਹੁ ਅਲੈਹਿ ਵਸੱਲਮ ਦਾ ਸਦਕਾ ਬਿਲਾ ਇਮਤਿਆਜ਼ ਤਮਾਮ ਬਿਮਾਰਾਂ ਨੂੰ ਸ਼ਿਫਾ ਕਾਮਲਾ ਅਜਲਾ ਤਾ ਫਰਮਾ। ਅੱਲਾਹੁ ਅਕਬਰ ਕਬੀਰ ਵਮਾ ਅਲੈਨਾ ਇਲਲ ਬਲਾਗੁਲ ਮਬੀਨ।